ਪੰਜਾਬ ਦੇ ਗੰਦੇ ਹੋਏ ਪਾਣੀ ਨੇ ਜਿਹੜੇ ਦਰਿਆਵਾਂ ਦੇ ਉਹਨਾਂ ਨੂੰ ਲੈ ਕੇ ਤੇ ਉਹ ਅੱਜ ਆਪਣੀ ਮਸ਼ੂਕ ਦਾ ਜਨਮ ਦਿਨ ਮਨਾ ਰਿਹਾ, ਕਹਿੰਦੇ ਮਨਾਲੀ ਚ ਬੈਠਾ। ਕਿੱਡੀ ਸ਼ਰਮ ਵਾਲੀ ਗੱਲ ਹੈ ਯਾਰ ਸਾਡੇ ਪੰਜਾਬ ਦੇ ਲੋਕਾਂ ਦੀ। ਹਲੇ ਵੀ ਅਸੀਂ ਕਹਿੰਦੇ ਹਾਂ ਯਾਰ ਸ਼ਾਹਕੋਟ ਜਾ ਕੇ ਦੇਖ ਲਓ, ਚੋਣ ਚੱਲ ਰਹੀ ਹੈ, ਜਿਮਨੀ ਚੋਣ ਹੈ। ਅਸੀਂ ਮੈਂ ਤੁਹਾਨੂੰ ਸਾਰੇ ਭਰਾਵਾਂ ਨੂੰ ਇਹ ਬੇਨਤੀ ਅਪੀਲ ਕਰੂੰਗਾ, ਮੰਗ ਪੱਤਰ ਦੇਣੇ, ਸੈਮੀਨਾਰ ਕਰਾ ਦੇਣੇ, ਇਸ ਤਰ੍ਹਾਂ ਕੋਈ ਰੋਸ ਪ੍ਰਦਰਸ਼ਨ ਕਰਨਾ ਕੋਈ ਹੱਲ ਨਹੀਂ ਹੈਗੇ। ਬਹੁਤ ਟਾਈਮ ਦੇ ਇਹ ਮਸਲੇ ਤੁਰੇ ਆਉਂਦੇ ਨੇ। ਠੀਕ ਆ, ਪਾਣੀ ਤਾਂ ਅੱਜ ਕਾਲਾ ਹੋ ਗਿਆ। ਅੱਜ ਆਪਾਂ ਨੂੰ ਕੋਈ ਜਿਹੜੀਆਂ ਕਾਰਖਾਨੇ ਨੇ, ਫੈਕਟਰੀਆਂ ਨੇ, ਜਿਨ੍ਹਾਂ ਦਾ ਪਾਣੀ ਆ ਜਿਹੜਾ ਉਹ ਦਰਿਆਵਾਂ ਦੇ ਵਿੱਚ ਆ ਗਿਆ, ਲੋਕਾਂ ਨੂੰ ਦਿਖਣ ਲੱਗ ਗਿਆ। ਪਰ ਕੈਮੀਕਲ ਤਾਂ ਜਿਹੜੇ ਪਾਣੀ ਦੇ ਵਿੱਚ ਪਾਏ ਜਾ ਰਹੇ ਨੇ ਬਹੁਤ ਟਾਈਮ ਦੇ ਨੇ। ਭਾਖੜਾ ਨਹਿਰ ਜਿਹੜੀ ਸਦੂਰਗੜ੍ਹ ਦੇ ਕੋਲ ਦੀ, ਝਰੀਰ ਦੇ ਕੋਲ ਦੀ ਲੰਘਦੀ ਹੈ, ਜਟਾਣਾ ਪਿੰਡ ਆ ਉੱਥੇ, ਉੱਥੇ ਮੈਂ ਕਿਸੇ ਘਰੇ ਗਿਆ, ਮੇਰੀ ਗੱਲ ਹੋਈ, ਉਹਨਾਂ ਦੇ ਪਸ਼ੂਆਂ ਨੂੰ ਬਿਮਾਰੀ ਹੋ ਗਈ। ਉਹਨਾਂ ਨੇ ਟੈਸਟ ਕਰਾਈ, ਡਾਕਟਰਾਂ ਨੇ ਇੱਕੋ ਹੀ ਗੱਲ ਦੱਸੀ, ਕਹਿੰਦੇ ਜਿਹੜੀ ਇਹ ਬਿਮਾਰੀ ਹੈ ਪਾਣੀ ਤੋਂ ਹੋਈ ਹੈ, ਪਾਣੀ ਤੋਂ ਬਿਨਾਂ ਇਹ ਬਿਮਾਰੀ ਨਹੀਂ ਹੋ ਸਕਦੀ। ਉਹਨਾਂ ਨੇ ਭਾਖੜਾ, ਜਿਹੜਾ ਭਾਖੜਾ ਦਾ ਪਾਣੀ ਆਪਾਂ ਕਹਿੰਦੇ ਬਹੁਤ ਸ਼ੁੱਧ ਅਤੇ ਸਾਫ਼ ਹੈ, ਉਹ ਜਦੋਂ ਉਹਨਾਂ ਨੇ ਟੈਸਟ ਕਰਾਇਆ ਤਾਂ ਉਹਦੇ ਵਿੱਚ ਵੀ ਕੈਮੀਕਲ ਆਏ ਨੇ। ਸੋ ਇਹ ਨਹੀਂ ਹੈਗਾ ਕਿ ਇਕੱਲੀਆਂ ਜਿਹੜੇ ਆਪਣੇ ਕੋਈ ਸਤਲੁਜ ਦਰਿਆ, ਕੋਈ ਬਿਆਸ ਦਰਿਆ, ਪੰਜਾਬ ਦੀਆਂ ਜਿੰਨੀਆਂ ਨਹਿਰਾਂ ਨੇ, ਜਿੰਨੇ ਦਰਿਆ ਨੇ, ਕੋਈ ਸੂਏ ਨੇ, ਕੱਸੀਆਂ ਨੇ, ਸਾਰਿਆਂ ਦੇ ਵਿੱਚ ਇਹ ਕੈਮੀਕਲ ਵਾਲਾ ਪਾਣੀ ਜਿਹੜਾ ਆ ਰਿਹਾ ਅਤੇ ਆਪਾਂ ਪੀ ਰਹੇ ਹਾਂ। ਕਿ ਚਿੱਟਾ ਨਸ਼ਾ ਅਤੇ ਕਾਲਿਆ ਪਾਣੀ, ਪੰਜਾਬ ਸਿਆਂ ਤੇਰੀ ਖਤਮ ਕਹਾਣੀ। ਵਾਕਈ ਸਹੀ ਗੱਲ ਹੈ, ਪੰਜਾਬ ਦੀ ਕਹਾਣੀ ਖਤਮ ਹੋਣ ਨੂੰ ਬਹੁਤ ਦੇਰ ਨਹੀਂ ਲੱਗਣੀ, ਕਿਉਂਕਿ UNO ਨੇ ਵੀ ਇਹ ਗੱਲ ਸਾਫ਼ ਕਰਤੀ ਹੈ ਵੀ 2024 ਤੱਕ ਪੰਜਾਬ ਦੇ ਵਿੱਚੋਂ ਪਾਣੀ ਜਿਹੜੇ ਖਤਮ ਹੋ ਜਾਣੇ। ਡੇਂਜਰ ਜ਼ੋਨ ਦੇ ਵਿੱਚ ਆਪਾਂ ਜਾਂ ਆਪਾਂ ਘਰਾਂ ਦੇ ਵਿੱਚ, ਮੈਂ ਕਹਿੰਦਾ ਹੁੰਦਾ, ਆਪਾਂ ਦੇਖਦੇ ਹਾਂ ਕਿ ਘਰਾਂ ਦੇ ਵਿੱਚ ਆਪਣੇ ਮੱਛੀ ਮੋਟਰਾਂ ਪਾਈਆਂ ਹੁੰਦੀਆਂ ਨੇ, ਮੀਟਰਾਂ ਦੇ ਉੱਤੇ ਆਪਣੇ ਕੁੰਡੀਆਂ ਲੱਗੀਆਂ ਹੁੰਦੀਆਂ ਨੇ, ਦਲ ਦਲ ਪਾਣੀ ਡੋਲਦੇ ਹਾਂ, ਮੱਝਾਂ ਨਵਾਉਂਦੇ ਹਾਂ, ਫਰਸ਼ਾਂ ਧੋਈ ਜਾਂਦੇ ਹਾਂ, ਗੱਡੀਆਂ ਧੋਈ ਜਾਂਦੇ ਹਾਂ। ਸਾਨੂੰ ਯਾਰ ਅਹਿਸਾਸ ਹੀ ਨਹੀਂ ਹੈਗਾ। ਕਿਉਂ ਨਹੀਂ ਅਹਿਸਾਸ? ਕਿਉਂਕਿ ਕਹਿੰਦੇ ਜਿਹੜੀ ਚੀਜ਼ ਫ੍ਰੀ 'ਚ ਮਿਲ ਜਾਏ ਨਾ ਉਹਦੀ ਕਦਰ ਨਹੀਂ ਕੋਈ ਕਰਦਾ। ਪੰਜਾਬ ਦੇ ਲੋਕ ਉੱਠਣਗੇ, ਇੱਕ ਲੋਕ ਲਹਿਰ ਬਣਾਉਣੀ ਪੈਣੀ ਆ, ਹਰ ਬੰਦੇ ਨੂੰ ਸੋਚਣਾ ਪੈਣਾ ਯਾਰ। ਇਹ ਪੰਜਾਬ ਕਿਸੇ ਬਾਦਲ ਦਾ ਨਹੀਂ, ਕਿਸੇ ਕੈਪਟਨ ਦਾ ਨਹੀਂ, ਇਹ ਪੰਜਾਬ ਮੇਰਾ ਹੈ, ਇਹ ਪੰਜਾਬੀਅਤ ਮੇਰੀ ਹੈ, ਪਾਣੀ ਮੇਰੇ ਨੇ, ਹਵਾਵਾਂ ਮੇਰੀਆਂ ਨੇ, ਇਹ ਧਰਤੀ ਮਾਂ ਮੇਰੀ ਹੈ। ਫਿਰ ਜਾ ਕੇ ਅਸੀਂ ਪੰਜਾਬ ਨੂੰ